ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲਕਮ ਵਾਂਸ ਅਗੇਨ ਟੂ ਭਾਰਤੀ ਕਲੀਨਿਕ। ਪੇਸ਼ੈਂਟ ਨੇ ਅੱਜ ਆਪਣੇ ਕੋਲ ਜਪਮਨ ਬਾਣੀ ਔਰ ਸਾਡੇ ਕੋਲ ਆਏ ਸੀ ਇਹ 24th ਆਫ ਅਪ੍ਰੈਲ 24 ਤਰੀਕ ਨੂੰ ਆਏ ਸੀ। ਬੇਟਾ ਤੁਸੀਂ ਸਾਡੇ ਕੋਲੇ ਹੈ ਨਾ? ਯੈਸ ਮੈਮ। ਤੇ ਕੀ ਪ੍ਰੋਬਲਮ ਸੀ ਬੱਚੀ ਨੂੰ ਜਦੋਂ ਤੁਸੀਂ ਲੈ ਕੇ ਆਏ ਸੀ? ਮੈਮ ਐਕਚੁਅਲੀ ਕਫ ਕੋਲਡ ਬਹੁਤ ਜ਼ਿਆਦਾ ਸੀਗਾ ਐਂਡ ਇਹ ਸਾਸ ਵਿੱਚ ਪ੍ਰੋਬਲਮ ਆ ਰਹੀ ਸੀ। ਓਕੇ। ਔਰ ਮੈਮ ਇੱਕ ਇਹਦਾ ਇਹ ਸੀਗਾ ਕਿ ਇਹਨੂੰ ਲੰਗ ਇਨਫੈਕਸ਼ਨ ਆਈ ਆ ਤਾਂ ਉਹਦੇ ਕਰਕੇ ਸਾਨੂੰ ਇਹ ਸੀਗਾ ਕਿ ਇਹਦੀ ਕਫ ਬਿਲਕੁਲ ਵੀ ਰਿਲੀਫ ਨਹੀਂ ਮਿਲ ਰਿਹਾ ਸੀਗਾ। ਤਾਂ ਅਸੀਂ ਤੁਹਾਡੇ ਕੋਲੇ ਆਏ ਐਂਡ ਤੁਸੀਂ ਵਧੀਆ ਮੈਡੀਸਿਨ ਦਿੱਤੀ ਐਂਡ ਬਹੁਤ ਵਧੀਆ ਟ੍ਰੀਟਮੈਂਟ ਕੀਤਾ। ਥੈਂਕ ਯੂ ਸੋ ਮਚ। ਔਰ ਇਹਦਾ ਜਦੋਂ ਐਕਸ-ਰੇ ਕਰਵਾਇਆ ਗਿਆ ਤਾਂ ਉਹਦੇ ਵਿੱਚ ਨਮੂਨੀਆ ਦੇ ਪੈਚਸ ਆਏ ਸੀ। ਪੈਚਸ ਆਏ ਸੀ ਮੈਮ। ਹਾਂਜੀ। ਅਸੀਂ ਆਪਣੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਕੱਲ ਜੋ ਇਹ ਕਫ ਔਰ ਵਾਇਰਲ ਚੱਲ ਰਿਹਾ ਹੈ ਉਹਦੇ ਵਿੱਚ ਨਮੂਨੀਆ ਦੇ ਪੈਚਸ ਬੜੇ ਕਾਮਨ ਨੇ ਸਾਡੇ ਕੋਲੇ ਆ ਰਹੇ। ਔਰ ਐਲੋਪੈਥੀ ਜਿੰਨੇ ਮਰਜ਼ੀ ਅਸੀਂ ਸਟਰੋਂਗ ਟੂ ਸਟਰੋਂਗ ਐਂਟੀਬਾਇਓਟਿਕਸ ਤੁਸੀਂ ਵੀ ਬੱਚੀ ਨੂੰ ਦੇ ਕੇ ਦੇਖੇ ਸੀ ਕਿ ਬਹੁਤ ਜ਼ਿਆਦਾ ਹੈ ਨਾ। 2 ਮੰਥਸ ਅਸੀਂ ਐਂਟੀਬਾਇਓਟਿਕਸ ਤੇ ਰੱਖਿਆ ਬੱਚੇ ਨੂੰ। ਤੁਸੀਂ ਲੁਧਿਆਣੇ ਤੋਂ ਸਪੈਸ਼ਲੀ ਫਿਰ ਇੱਥੇ ਮੇਰੇ ਕੋਲ ਆਏ ਸੀਗੇ ਟ੍ਰੀਟਮੈਂਟ ਲੈਣ। 2 ਮਹੀਨੇ ਦੇ ਐਂਟੀਬਾਇਓਟਿਕਸ ਤੋਂ ਬਾਅਦ ਵੀ ਬੱਚੇ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਫਿਰ ਅਸੀਂ ਇਹਨਾਂ ਨੂੰ ਆਯੁਰਵੈਦਿਕ ਟ੍ਰੀਟਮੈਂਟ ਦੇ ਉੱਤੇ ਪਾਇਆ ਜਿਸ ਦੇ ਵਿੱਚ ਅਸੀਂ ਕਲਾਸੀਕਲ ਆਯੁਰਵੇਦਾ ਨੂੰ ਯੂਜ਼ ਕੀਤਾ ਔਰ ਬਹੁਤ ਹੀ ਮਾਰਵਲਸ ਬਹੁਤ ਹੀ ਅੱਛੇ ਅਸੀਂ ਰਿਜ਼ਲਟ ਲਏ ਨੇ। ਤੇ ਅਸੀਂ ਸਾਰਿਆਂ ਨੂੰ ਇਨਵਾਈਟ ਕਰਦੇ ਆ ਆਪਣੇ ਕੋਲੇ ਜਿਨ੍ਹਾਂ ਨੂੰ ਇਸ ਟਾਈਮ ਕਫ ਨਹੀਂ ਠੀਕ ਹੋ ਰਹੀ ਜਾਂ ਕੋਈ ਬ੍ਰੋਂਕਾਈਟਸ ਜਾਂ ਕੋਈ ਵੀ ਸਾਹ ਦੇ ਨਾਲ ਰਿਲੇਟਡ ਬਿਮਾਰੀਆਂ ਹੈਗੀਆਂ ਤੇ ਸਾਡੇ ਕਲੀਨਿਕ ਤੇ ਆਓ ਤੇ ਇਲਾਜ ਲਓ। ਐਂਡ ਇਹਦੇ ਲਈ ਸਾਡਾ ਮੋਬਾਈਲ ਨੰਬਰ ਨੋਟ ਕਰ ਲਓ 9872622077।